ਆਪਾਂ ਕੈਨੇਡਾ ਵਾਲੇ ਬਾਰਡਰ ਤੇ ਪਹੁੰਚਦੇ ਹਾਂ ਤੇ ਤੁਹਾਡਾ ਪਾਸਪੋਰਟ ਉਸ ਤੋਂ ਬਾਅਦ ਤੁਹਾਡਾ ਮੈਨੀਫੈਸਟ ਜਿੱਥੇ ਤੁਹਾਡਾ USA ਵਾਲਾ ਵੀਜ਼ਾ ਹੈ ਉੱਥੇ ਤੁਸੀਂ ਫਸਾ ਦੇਣਾ ਵਿੱਚ ਔਰ ਉਸ ਤੋਂ ਬਾਅਦ ਤੁਹਾਡਾ PR ਕਾਰਡ ਸੋ ਤਿੰਨੋਂ ਚੀਜ਼ਾਂ ਤੁਸੀਂ ਨਾਲ ਦੇਣੀਆਂ ਨੇ ਅਗਰ ਤੁਸੀਂ ਵਰਕ ਪਰਮਿਟ ਤੇ ਹੋ ਤਾਂ ਤੁਹਾਡਾ ਵਰਕ ਪਰਮਿਟ ਪਾਸਪੋਰਟ ਦੇ ਵਿੱਚ ਲੱਗਿਆ ਹੁੰਦਾ ਤੇ ਉਹ ਦੇਖ ਲੈਂਦੇ ਆ ਅਗਰ ਤੁਸੀਂ PR ਹੋ ਸਿਟੀਜ਼ਨ ਹੋ ਤੇ ਤੁਹਾਡਾ ਜਿਹੜਾ PR ਕਾਰਡ ਹੈ ਉਹ PR ਕਾਰਡ ਦੇਖਦੇ ਆ ਤੁਹਾਡਾ ਪਾਸਪੋਰਟ ਦੇਖਦੇ ਆ ਤੇ ਤੁਹਾਡਾ ਜਿਹੜਾ ਮੈਨੀਫੈਸਟੋ ਦਾ ਸਭ ਤੋਂ ਮੇਨ ਡਾਕੂਮੈਂਟ ਹੁੰਦਾ ਉਹ ਦੇਖਦੇ
ਵੈਸੇ ਵੀਡੀਓ ਆਪਾਂ ਇਸ ਕਰਕੇ ਬਣਾਉਂਦੇ ਆ ਕਿ ਜੋ ਰੀਅਲ ਸਿਚੁਏਸ਼ਨ ਹੈ ਉਹ ਉੱਥੇ ਦੀ ਪਤਾ ਲੱਗ ਸਕੇ, ਕਿਉਂਕਿ ਇੰਨਾ ਸੌਖਾ ਵੀ ਨਹੀਂ ਹੈ ਇੱਥੇ ਗੱਡੀ ਚਲਾਉਣਾ ਤੇ ਪੈਸਾ ਕਮਾਉਣਾ। ਬਟ ਵਾਹਿਗੁਰੂ ਮੇਰੇ ਘਰੇ ਸਾਰੇ ਵੀਰਾਂ ਤੇ ਮਿਹਰ ਪ੍ਰਿਆਤ ਰੱਖੇ। ਸੋ ਜਿਹਨੂੰ ਇਹ ਵੀਡੀਓਜ਼ ਲੈਂਥੀ ਲੱਗਦੇ ਨੇ ਪਲੀਜ਼ ਨਾ ਦੇਖਣ, ਤੇ ਇਹੋ ਜਿਹੀ ਵੀਡੀਓ ਆਪਾਂ ਮੋਸਟਲੀ ਅਪਲੋਡ ਕਰਦੇ ਰਹਿੰਦੇ ਹਾਂ। ਓਕੇ ਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ।